ਆਹੋ ਬੜਾ ਕੱਟੇ ਵਿੱਚ ਹੈ ਕੱਟੇ ਵਿੱਚ ਹੈ ਉਹ ਕਿੰਨੇ ਕਰਾਣੀ ਹੈ ਕਿੱਥੋਂ ਗਿਆ ਮਾਸ ਉਹ ਮੁਝੇ ਲੱਗ ਰਿਹਾ ਹੈ इधर डाल दो
ਹੁਣ ਆ ਗਏ ਇਹ ਬਦਲ ਗਾ ਕਿਉਂਕਿ ਇਹਨਾਂ ਨੇ ਕਈ ਜਣੇ ਮਾਲ ਆਉਂਦੇ ਤੇਰਾ ਹੀ ਤਾਂ ਨਿਸ਼ਾਨ ਲਾਓ ਅੱਗੇ ਪਲੇਟ ਉਹਨਾਂ ਨੇ ਕਈ ਜਣੇ ਆਉਂਦੇ ਦੇਖੂਗਾ ਬਾਅਦ ਵਿੱਚ ਲੜਾਈ ਕਰਦਾ ਨਹੀਂ ਨਹੀਂ ਇਹ ਤੋਂ ਬਾਅਦ ਕਰਨੀ एक दो तीन चार पाँच छः सात नहीं आई